डेविड जे श्वाराज का अगला विषय है अपने माहौल नू सुधारो फर्स्ट क्लास बनो। तुहाडा दिमाग एक अद्भुत मशीन है। जदों तुहाडा दिमाग एक ढंग नाल काम करता है तो तुहानू असाधारण सफलता की राह ते अगे ले जा सकता है, पर उही दिमाग जदों दूजे ढंग नाल काम करता है तो तुहानू पूरी तरह असफल करा सकता है। दिमाग सारी सृष्टि च सब तो नाजुक सब तो संवेदनशील यंत्र है। आओ वेखिए दिमाग च किहड़े विचार आउंदे आ ते क्यों आउंदे आ। करोड़ां लोग अपने खाण पान दा ध्यान रखदे आ। अमरीका नूं कैलोरी गिणन वाले दा देश कहा जांदा है। असीं विटामिन मिनरल ते दूजे भोजन पूरकां ते करोड़ां डालर खर्च करदे आ। असीं सारे जाणदे आ कि असीं क्यों करदे आ। पोषण ते होए रिसर्च नाल असीं इह जाणिआ कि शरीर नूं असीं जिहड़ा भोजन दिंदे आ उस नाल शरीर ते चंगा जां माड़ा असर पैंदा है। शरीरक स्टैमिना बीमारी तो बचा इतों तक कि असी कि लम्मा जीवांगे इन्हों सारिया का संबंध साढ़े खाण पान नाल हुंदा है। शरीर उस तरह ही बनता जिवें दा खाना शरीर नूं खवाया जांदा है। इस तरह दिमाग भी उस तरह ही बनता जिवें दा खाना दिमाग नूं खवाया जांदा है। दिमाग का खाना पैकटां जां डब्बियां च नहीं आउंदा। तुसीं इहनूं किसी स्टोर तो भी नहीं खरीद सकते। तुहाडा वातावरण ही मतलब एनवायरमेंट ही दिमागी खुराक है। इस चो अणगिणत चीज़ां आ जांदियां जिस नाल तुहाडा चेतन ते अचेतन दिमाग प्रभावित हुंदा है। असी किस तरह का दिमागी भोजन करते हैं इस नाल साडियां आदतां रवैये व्यक्तित्व निर्धारित हुंदे है। साडे विचों हर एक नूं कोई ना कोई खास समर्था विरासत च मिली है जिहदा विकास असी कर सकते हैं, पर असी उस समर्था नूं किन्ना ते किवें विकसित कर पाउने आ इह साडे दिमागी भोजन ते निर्भर करदा है। दिमाग ते वातावरण दा बहुत प्रभाव पैंदा है इस तरह शरीर ते भोजन दा। तुसीं कदे सोचिआ जे तुसीं अमरीका दी थां किसी दूजे देश च पैदा होए हुंदे तां तुसीं किस तरह दे इंसान हुंदे, तुहानूं किहड़ा खाणा पसंद हुंदा, तुसीं किहो जिहे कपड़े पसंद करदे, तुहानूं किहड़ा मनोरंजन दे साधन चंगे लगदे, तुसीं किस तरह दी नौकरी कर रहे हुंदे, तुहाडा धर्म किहड़ा हुंदा। तुसीं इहनां सारे सवालां दा जवाब नहीं दे सकदे, पर एक गल तां निश्चित है जे तुसीं किसी दूजे देश च वड्डे होए हुंदे तुसीं इक बिल्कुल ही अलग किस्म दे इंसान हुंदे, क्योंकि तुसीं एक वक्रे माहौल च रह रहे होंगे उस नाल निश्चित तौर पर प्रभावित होए होंगे। जिवें कहा जाता है कोई भी इंसान अपने आस पास के माहौल का प्रोडक्ट होंगे। इनू ध्यान नाल समझ लो, माहौल सानू आकार दिंदा, सानू सोचण दा ढंग दिंदा। तुसीं एक भी आदत इहो जी नहीं गिना सकते जिहड़ी तुसीं दूजियां तो सीखी ना होवे। छोटियां छोटियां चीज़ां जिवें तुहाडी चाल खंघण दा ढंग, कप फड़न दा अंदाज, तुहाडा संगीत साहित मनोरंजन, कपड़ियां दा शौक, सारे साडे माहौल दी देण है। इह तों वी ज़्यादा महत्वपूर्ण यह है कि तुहाडे सोचण दा आकार, तुहाडे निशाने दी उचाई, तुहाडा रवैया, तुहाडा समुच्चा व्यक्तित्व तुहाडे माहौल द्वारा तय किया जाता है। जे तुसीं नकारात्मक लोगों के नाल ज़्यादा समय तक रहोगे तुहाडी सोच नकारात्मक हो जाएगी। छोटे लोगों के नाल नेड़ला संपर्क रखण नाल तुहाडे छोटियां आदतां आ जाणगियां। दूजे पासे वड्डे विचारां वाले लोगों के रहण नाल तुहाडी सोच का स्तर भी उच्चा हो जाएगा। उच्च अभिलाखी लोगों के नेड़ले संपर्क च रहण नाल तुसीं भी उच्च अभिलाखी हो जाओगे। माहिर सहमत हैं कि तुसीं अज जिस तरह के इंसान हो अज तुहाडा व्यक्तित्व जां उच्च अभिलाखा जां स्टेटस जिहो जिहा भी है इह तुहाडे मनोविज्ञानक वातावरण के कारण है। माहिर यह भी मानते हैं कि तुसीं अज तो एक पांच दस जां वीह साल बाद की बनोगे यह भी पूरी तरह तुहाडे भविख के वातावरण पर निर्भर करता है। तुसीं महीनों ते सालों तक बदलते रहोगे, असीं इन्ना तां जानते ही हाँ, पर तुसीं किस तरह बदलोगे यह तुहाडे भावी वातावरण पर निर्भर करता है। वह दिमागी खाने पर निर्भर करता है जिहड़ा तुसीं अपने आप नूं खिलाओगे। आओ देखिए असीं संतुष्टि ते खुशहाली दे लई अपने भावी वातावरण नूं किस तरह अपने मन माफिक बना सकते हाँ। पहला कदम, सफलता दे वास्ते अपने आप नूं टालो। उच्चे स्तर दी सफलता दी राह च नंबर वन रुकावट ए भावना है कि महान सफलता साडी पहुंच तो बाहर है। यह रवैया कई ढेर सारी दमनकारी सुप्रेसिव शक्तियां तो उपजदा है जो साडी सोच नूं औसत स्तर दा बनाई रखदे है।
ਇਹਨਾਂ ਦਮਨਕਾਰੀ ਸ਼ਕਤੀਆਂ ਨੂੰ ਸਮਝਣ ਲਈ ਸਾਨੂੰ ਆਪਣੇ ਬਚਪਨ ਵੱਲ ਨਜ਼ਰ ਮਾਰਨੀ ਪਏਗੀ। ਬਚਪਨ ਵਿੱਚ ਸਾਡੇ ਸਾਰਿਆਂ ਦੇ ਨਿਸ਼ਾਨੇ ਕਾਫੀ ਉੱਚੇ ਹੁੰਦੇ ਆ। ਬੜੀ ਛੋਟੀ ਉਮਰੇ ਅਸੀਂ ਅਣਜਾਣੇ ਨੂੰ ਜਿੱਤਣ ਦੀਆਂ ਯੋਜਨਾਵਾਂ ਬਣਾਉਂਦੇ ਹਾਂ। ਲੀਡਰ ਬਣਨ ਦੀ ਉੱਚੇ ਮਹੱਤਵਪੂਰਨ ਪਦ ਹਾਸਲ ਕਰਨ ਦੀ, ਰੋਮਾਂਚਕ ਕੰਮ ਕਰਨ ਦੀ, ਅਮੀਰ ਅਤੇ ਪ੍ਰਸਿੱਧ ਬਣਨ ਦੀ, ਸੰਖੇਪ ਵਿੱਚ ਅਸੀਂ ਚਾਹੁੰਦੇ ਹਾਂ ਕਿ ਅਸੀਂ ਪਹਿਲੇ ਨੰਬਰ 'ਤੇ ਹੋਈਏ, ਸਭ ਤੋਂ ਵੱਡੇ ਅਤੇ ਸਭ ਤੋਂ ਵਧੀਆ ਬਣ ਜਾਈਏ। ਅਤੇ ਆਪਣੇ ਗਿਆਨ ਕਾਰਨ ਅਸੀਂ ਸਾਫ਼ ਰਸਤਾ ਵੇਖ ਸਕਦੇ ਹਾਂ ਕਿ ਅਸੀਂ ਇਹਨਾਂ ਨਿਸ਼ਾਨਿਆਂ ਨੂੰ ਹਾਸਲ ਕਰ ਲਵਾਂਗੇ। ਪਰ ਹੁੰਦਾ ਕੀ ਹੈ, ਇਸ ਤੋਂ ਪਹਿਲਾਂ ਕਿ ਅਸੀਂ ਉਸ ਉਮਰੇ ਆਈਏ ਜਦੋਂ ਅਸੀਂ ਆਪਣੇ ਮਹਾਨ ਨਿਸ਼ਾਨਿਆਂ ਦੇ ਵੱਲ ਅੱਗੇ ਕਦਮ ਵਧਾ ਸਕੀਏ, ਬਹੁਤੀਆਂ ਦਮਨਕਾਰੀ ਸ਼ਕਤੀਆਂ ਸਾਡੇ 'ਤੇ ਹਾਵੀ ਹੋ ਜਾਂਦੀਆਂ। ਹਰ ਪਾਸਿਓਂ ਅਸੀਂ ਸੁਣਦੇ ਹਾਂ ਸੁਪਨੇ ਵੇਖਣਾ ਮੂਰਖਤਾ ਹੈ, ਅਤੇ ਇਹ ਕਿ ਸਾਡੇ ਵਿਚਾਰ ਅਵਿਹਾਰਕ, ਮੂਰਖਤਾਪੂਰਨ, ਨਦਾਨੀ ਭਰੇ ਜਾਂ ਬਕਵਾਸ ਹਨ, ਕਿ ਸਫਲ ਹੋਣ ਲਈ ਤੁਹਾਡੇ ਕੋਲ ਢੇਰ ਸਾਰਾ ਪੈਸਾ ਹੋਣਾ ਚਾਹੀਦਾ ਹੈ ਕਿ ਤੁਸੀਂ ਸਫਲ ਤਾਂ ਹੀ ਹੋ ਸਕਦੇ ਹੋ, ਅਤੇ ਜਦੋਂ ਜਾਂ ਤਾਂ ਤੁਹਾਡੀ ਕਿਸਮਤ ਚੰਗੀ ਹੋਵੇ ਅਤੇ ਜਾਂ ਫਿਰ ਤੁਹਾਡੇ ਬੜੇ ਮਹੱਤਵਪੂਰਨ ਦੋਸਤ ਹੋਣ, ਜਾਂ ਤੁਸੀਂ ਹੁਣੇ ਜ਼ਿਆਦਾ ਬਿਰਧ ਜਾਂ ਜ਼ਿਆਦਾ ਜਵਾਨ ਹੋ, ਤੁਸੀਂ ਅੱਗੇ ਨਹੀਂ ਵੱਧ ਸਕਦੇ। ਇਸ ਲਈ ਕੋਸ਼ਿਸ਼ ਕਰਨ ਨਾਲ ਕੋਈ ਫਾਇਦਾ ਨਹੀਂ ਵਾਲਾ ਪ੍ਰਚਾਰ ਤੁਹਾਡੇ ਦਿਮਾਗ 'ਤੇ ਬੰਬਾਰੀ ਕਰਕੇ ਉਹਨੂੰ ਨਸ਼ਟ ਕਰ ਦਿੰਦਾ ਹੈ। ਅਤੇ ਇਹਦਾ ਨਤੀਜਾ ਇਹ ਹੁੰਦਾ ਕਿ ਜ਼ਿਆਦਾਤਰ ਲੋਕਾਂ ਨੂੰ ਤਿੰਨ ਸਮੂਹਾਂ 'ਚ ਵੰਡਿਆ ਜਾ ਸਕਦਾ ਹੈ। ਪਹਿਲਾਂ ਜਿਨ੍ਹਾਂ ਨੇ ਪੂਰੀ ਤਰ੍ਹਾਂ ਗੋਡੇ ਟੇਕ ਦਿੱਤੇ ਹੈ, ਜ਼ਿਆਦਾਤਰ ਲੋਕ ਅੰਦਰੋਂ ਇਹ ਮੰਨ ਚੁੱਕੇ ਹੁੰਦੇ ਹੈ ਕਿ ਉਹਨਾਂ ਦੇ ਕੋਲ ਲੋੜੀਂਦੀ ਯੋਗਤਾ ਨਹੀਂ ਹੈ। ਅਸਲ ਸਫਲਤਾ, ਅਸਲ ਉਪਲਬਧੀ ਦੂਜਿਆਂ ਲਈ ਹੈ ਜਿਹੜੇ ਕਿਸੇ ਤੁਲਨਾ ਵਿੱਚ ਤੁਹਾਡੇ ਤੋਂ ਜ਼ਿਆਦਾ ਭਾਗਵਾਨ ਜਾਂ ਤਕਦੀਰ ਵਾਲੇ ਹਨ। ਤੁਸੀਂ ਇਹੋ ਜਿਹੇ ਲੋਕਾਂ ਨੂੰ ਆਸਾਨੀ ਨਾਲ ਪਛਾਣ ਸਕਦੇ ਹੋ, ਕਿਉਂਕਿ ਉਹ ਕਾਫੀ ਦੇਰ ਤੱਕ ਤੁਹਾਨੂੰ ਇਹ ਸਮਝਾਉਂਦੇ ਹੈ ਹਨ ਕਿ ਉਹ ਆਪਣੇ ਜੀਵਨ 'ਚ ਕਿਉਂ ਸੰਤੁਸ਼ਟ ਅਤੇ ਸੱਚਮੁੱਚ ਕਿੰਨੇ ਖੁਸ਼ ਹਨ। ਇੱਕ ਬਹੁਤ ਬੁੱਧੀਮਾਨ ਬੰਦਾ ਹੈ ਜਿਹਦੀ ਉਮਰ 32 ਸਾਲ ਹੈ, ਉਹਨੇ ਆਪਣੇ ਆਪ ਨੂੰ ਇੱਕ ਸੁਰੱਖਿਅਤ ਪਰ ਔਸਤ ਨੌਕਰੀ ਦੇ ਪਿੰਜਰੇ 'ਚ ਕੈਦ ਕਰ ਲਿਆ। ਕੁਝ ਸਮਾਂ ਪਹਿਲਾਂ ਉਹਨੇ ਮੈਨੂੰ ਘੰਟਿਆਂ ਤੱਕ ਇਹ ਸਮਝਾਇਆ ਕਿ ਉਹ ਆਪਣੇ ਕੰਮ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹੈ। ਉਹਨੇ ਤਰਕ ਦਿੱਤੇ ਵੱਡੇ ਵੱਡੇ ਅਤੇ ਬੜੇ ਚੰਗੇ ਚੰਗੇ, ਪਰ ਉਹ ਜਾਣਦਾ ਸੀ ਕਿ ਹਕੀਕਤ ਨਹੀਂ ਹੈ। ਦਰਅਸਲ ਉਹ ਚਾਹੁੰਦਾ ਤਾਂ ਇਹ ਸੀ ਕਿ ਉਹਨੂੰ ਵੀ ਚੁਣੌਤੀਪੂਰਨ ਸਥਿਤੀਆਂ ਮਿਲਣ ਜਿਨ੍ਹਾਂ ਦਾ ਉਹ ਸਫਲਤਾ ਦੇ ਨਾਲ ਸਾਹਮਣਾ ਕਰਕੇ ਅੱਗੇ ਵਧੇ ਅਤੇ ਆਪਣੀਆਂ ਸਮਰਥਾਵਾਂ ਦਾ ਵਿਕਾਸ ਕਰ ਸਕੇ। ਪਰ ਦਮਨਕਾਰੀ ਸ਼ਕਤੀਆਂ ਦੀ ਬਹੁਤਾਤ ਦੇ ਕਾਰਨ ਉਹਨੂੰ ਇਸ ਗੱਲ ਦਾ ਵਿਸ਼ਵਾਸ ਹੋ ਚੱਲਿਆ ਸੀ ਕਿ ਉਹ ਵੱਡੇ ਕੰਮ ਕਰਨ ਦੇ ਕਾਬਿਲ ਨਹੀਂ। ਇਹ ਸਮੂਹ ਅਸਲ ਵਿੱਚ ਉਸ ਨੌਕਰੀ ਬਦਲਣ ਵਾਲੇ ਸਮੂਹ ਤੋਂ ਬਿਲਕੁਲ ਪੁੱਠਾ ਹੈ ਜਿਹੜਾ ਆਪਣੀ ਹਰ ਨੌਕਰੀ ਤੋਂ ਅਸੰਤੁਸ਼ਟ ਰਹਿੰਦਾ ਹੈ ਅਤੇ ਲਗਾਤਾਰ ਨੌਕਰੀਆਂ ਬਦਲਦਾ ਰਹਿੰਦਾ ਹੈ। ਆਪਣੇ ਆਪ ਨੂੰ ਕਿਸੇ ਖੋਲ 'ਚ ਬੰਦ ਕਰ ਲੈਣਾ, ਜਿਹਨੂੰ ਇੱਕ ਇਹੋ ਜਿਹੀ ਕਬਰ ਕਿਹਾ ਜਾਂਦਾ ਜਿਹਦੇ ਦੋਨੇ ਸਿਰੇ ਖੁੱਲ੍ਹੇ ਵੀ ਹੈ, ਓਨਾ ਹੀ ਬੁਰਾ ਹੋ ਸਕਦਾ ਜਿੰਨਾ ਬਿਨਾਂ ਉਦੇਸ਼ ਇੱਧਰ ਉੱਧਰ ਭਟਕਣਾ, ਇਹ ਆਸ ਕਰਨੀ ਕਿ ਮੌਕਾ ਕਿਤੋਂ ਆ ਕੇ ਤੁਹਾਡੇ ਨਾਲ ਟਕਰਾ ਜਾਏਗਾ। ਅਤੇ ਦੂਜਾ ਸਮੂਹ 'ਚ ਉਹ ਲੋਕ ਹੈ ਜਿਨ੍ਹਾਂ ਨੇ ਆਂਸ਼ਿਕ ਤੌਰ 'ਤੇ ਸਮਰਪਣ ਕੀਤਾ ਹੈ। ਦੂਜਾ ਪਰ ਕੁਝ ਛੋਟਾ ਸਮੂਹ ਬਾਲਗ ਜੀਵਨ 'ਚ ਜਦੋਂ ਦਾਖਲ ਹੁੰਦਾ ਹੈ ਤਾਂ ਉਹਨੂੰ ਸਫਲਤਾ ਦੀ ਕਾਫੀ ਆਸ ਹੁੰਦੀ ਹੈ। ਇਹੋ ਜਿਹੇ ਲੋਕ ਆਪਣੇ ਆਪ ਨੂੰ ਤਿਆਰ ਕਰਦੇ ਹੈ, ਉਹ ਮਿਹਨਤ ਕਰਦੇ ਹੈ, ਯੋਜਨਾ ਬਣਾਉਂਦੇ ਹੈ, ਪਰ ਇੱਕ ਜਾਂ ਦੋ ਦਹਾਕਿਆਂ ਬਾਅਦ ਉਹਨਾਂ ਦੀ ਪ੍ਰੇਰਣਾ ਦੀ ਅੱਗ ਜ਼ਮਾਨੇ ਦੀਆਂ ਨਕਾਰਾਤਮਕ ਹਵਾਵਾਂ ਨਾਲ ਬੁਝਣ ਲੱਗਦੀ ਹੈ। ਉੱਚੇ ਅਹੁਦਿਆਂ ਲਈ ਮੁਕਾਬਲਾ ਕਰਨ ਦਾ ਉਹਨਾਂ ਦਾ ਉਤਸ਼ਾਹ ਠੰਡਾ ਪੈਣ ਲੱਗਦਾ ਹੈ। ਇਹ ਸਮੂਹ ਤਦੋਂ ਨਿਰਣਾ ਕਰਦਾ ਹੈ ਕਿ ਮਹਾਨ ਸਫਲਤਾ ਉਹਨਾਂ ਦੀ ਪਹੁੰਚ ਤੋਂ ਬਾਹਰ ਹੈ। ਉਹ ਇਹ ਤਰਕ ਦਿੰਦੇ ਹੈ ਕਿ ਅਸੀਂ ਔਸਤ ਬੰਦੇ ਤੋਂ ਜ਼ਿਆਦਾ ਕਮਾ ਅਤੇ ਵਧੀਆ ਜ਼ਿੰਦਗੀ ਗੁਜ਼ਾਰ ਰਹੇ ਹਾਂ, ਅਸੀਂ ਹਮੇਸ਼ਾ ਕੋਲੂ ਦੇ ਬਲਦ ਵਾਂਗ ਕਿਉਂ ਜੁੜੇ ਰਹੀਏ। ਅਸਲ ਵਿੱਚ ਇਸ ਸਮੂਹ ਨੇ ਵੀ ਆਪਣੇ ਅੰਦਰ ਕੁਝ ਡਰ ਬਿਠਾ ਲਏ ਹਨ। ਅਸਫਲਤਾ ਦਾ ਡਰ, ਸਮਾਜਿਕ ਨਿੰਦਾ ਦਾ ਡਰ, ਅਸੁਰੱਖਿਆ ਦਾ ਡਰ, ਜਿਹੜਾ ਹੈ ਉਹਨੂੰ ਗੁਆ ਦੇਣ ਦਾ ਡਰ। ਇਹ ਲੋਕ ਸੰਤੁਸ਼ਟ ਨਹੀਂ ਹੁੰਦੇ ਕਿਉਂਕਿ ਅੰਦਰੋਂ ਜਾਣਦੇ ਆ ਕਿ ਉਹਨਾਂ ਨੇ ਸਮਰਪਣ ਕਰ ਦਿੱਤਾ ਹੈ। ਇਹ ਸਮੂਹ 'ਚ ਕਈ ਪ੍ਰਤਿਭਾਸ਼ਾਲੀ, ਬੁੱਧੀਮਾਨ ਲੋਕ ਹੁੰਦੇ ਆ ਜਿਹੜੇ ਜ਼ਿੰਦਗੀ ਦੀ ਰਾਹ ਵਿੱਚ ਕੇਵਲ ਇਸ ਲਈ ਘਿਸੜਦੇ ਰਹਿੰਦੇ ਆ ਕਿਉਂਕਿ ਉਹ ਖੜ੍ਹੇ ਹੋ ਕੇ ਦੌੜਨ ਤੋਂ ਡਰਦੇ ਆ। ਤੀਜਾ ਸਮੂਹ ਉਹਨਾਂ ਲੋਕਾਂ ਦਾ ਹੈ ਜਿਨ੍ਹਾਂ ਨੇ ਕਦੇ ਸਮਰਪਣ ਨਹੀਂ ਕੀਤਾ। ਇਹ ਸਮੂਹ ਜਿਸ 'ਚ ਸ਼ਾਇਦ 2 ਜਾਂ 3% ਹੀ ਲੋਕ ਹੀ ਆਉਂਦੇ ਆ, ਆਪਣੇ ਦਿਮਾਗ 'ਚ ਨਿਰਾਸ਼ਾ ਨੂੰ ਕਦੇ ਵੀ ਹਾਵੀ ਨਹੀਂ ਹੋਣ ਦਿੰਦੇ। ਇਹੋ ਜਿਹਾ ਬੰਦਾ ਦਮਨਕਾਰੀ ਸ਼ਕਤੀਆਂ ਦੇ ਸਾਹਮਣੇ ਸਮਰਪਣ ਨਹੀਂ ਕਰਦਾ, ਉਹ ਗੋਡਿਆਂ ਦੇ ਬਲ ਚੱਲਣ 'ਚ ਵਿਸ਼ਵਾਸ ਨਹੀਂ ਕਰਦਾ। ਇਹਦੀ ਬਜਾਏ ਲੋਕ ਸਫਲਤਾ ਦੇ ਸਾਹ ਲੈਂਦੇ ਹੈ,
ਸਫਲਤਾ ਦਾ ਜੀਵਨ ਜਿਉਂਦੇ ਹੈ। ਇਸ ਨੂੰ ਸਭ ਤੋਂ ਜ਼ਿਆਦਾ ਸੁਖੀ ਹੁੰਦਾ ਹੈ ਕਿਉਂਕਿ ਇਹਦੀਆਂ ਉਪਲਬਧੀਆਂ ਸਭ ਤੋਂ ਜ਼ਿਆਦਾ ਹੁੰਦੀਆਂ। ਇਹ ਲੋਕ ਚੋਟੀ ਦੇ ਸੇਲਸਮੈਨ, ਐਗਜ਼ੀਕਿਊਟਿਵ ਅਤੇ ਹਰ ਖੇਤਰ 'ਚ ਲੀਡਰ ਬਣ ਜਾਂਦੇ ਆ। ਇਹਨਾਂ ਨੂੰ ਆਪਣਾ ਜੀਵਨ ਰੋਮਾਂਚਕ, ਪ੍ਰੇਰਕ, ਬੜਾ ਕੀਮਤੀ ਅਤੇ ਮਹੱਤਵਪੂਰਨ ਲੱਗਦਾ। ਇਹ ਲੋਕ ਹਰ ਨਵੇਂ ਦਿਨ ਦਾ ਸਵਾਗਤ ਕਰਦੇ ਆ, ਦੂਜੇ ਲੋਕਾਂ ਨੂੰ ਉਤਸ਼ਾਹ ਨਾਲ ਮਿਲਦੇ ਆ, ਹਰ ਦਿਨ ਦਾ ਪੂਰੀ ਤਰ੍ਹਾਂ ਆਨੰਦ ਮਾਣਦੇ ਆ। ਅਸੀਂ ਇਮਾਨਦਾਰੀ ਨਾਲ ਸੋਚੀਏ, ਅਸੀਂ ਸਾਰੇ ਤੀਜੇ ਸਮੂਹ 'ਚ ਹੋਣਾ ਪਸੰਦ ਕਰਾਂਗੇ। ਇਹਨਾਂ ਸਮੂਹਾਂ 'ਚ ਜਿਨ੍ਹਾਂ ਨੂੰ ਹਰ ਸਾਲ ਜ਼ਿਆਦਾ ਵੱਡੀ ਸਫਲਤਾ ਮਿਲਦੀ ਜਾਂਦੀ ਹੈ, ਇਹੋ ਜਿਹੇ ਸਮੂਹਾਂ 'ਚ ਜਿੱਥੇ ਵੱਡੇ ਕੰਮ ਅਤੇ ਵੱਡੇ ਨਤੀਜੇ ਮਿਲਦੇ ਆ। ਇਸ ਸਮੂਹ 'ਚ ਆਉਣ ਅਤੇ ਬਣੇ ਰਹਿਣ ਦੇ ਵਾਸਤੇ ਸਾਨੂੰ ਆਪਣੇ ਵਾਤਾਵਰਨ ਦੇ ਦਮਨਕਾਰੀ ਪ੍ਰਭਾਵਾਂ ਨਾਲ ਜੂਝਣਾ ਪਏਗਾ। ਜੇ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਕਿ ਤੁਹਾਨੂੰ ਪਹਿਲੇ ਅਤੇ ਦੂਜੇ ਸਮੂਹ ਦੇ ਲੋਕ ਕਿਸ ਤਰ੍ਹਾਂ ਪਿੱਛੇ ਖਿੱਚਦੇ ਹੈ, ਤਾਂ ਤੁਸੀਂ ਇਸ ਉਦਾਹਰਣ ਦਾ ਅਧਿਐਨ ਕਰੋ। ਮੰਨ ਲਓ ਤੁਸੀਂ ਆਪਣੇ ਔਸਤ ਦੋਸਤਾਂ ਨੂੰ ਪੂਰੀ ਗੰਭੀਰਤਾ ਨਾਲ ਇਹ ਕਹੋ, ਕਿਸੇ ਨਾ ਕਿਸੇ ਦਿਨ ਮੈਂ ਇਸ ਕੰਪਨੀ ਦਾ ਵਾਈਸ ਪ੍ਰੈਜ਼ੀਡੈਂਟ ਬਣ ਕੇ ਵਿਖਾਵਾਂਗਾ। ਇਹ ਸੁਣ ਕੇ ਉਹਨਾਂ ਦੀ ਕੀ ਪ੍ਰਤੀਕਿਰਿਆ ਹੋਏਗੀ? ਤੁਹਾਡੇ ਦੋਸਤ ਸ਼ਾਇਦ ਇਹ ਸੋਚਣਗੇ ਕਿ ਤੁਸੀਂ ਮਖੌਲ ਕਰ ਰਹੇ ਹੋ, ਅਤੇ ਜੇ ਉਹਨਾਂ ਨੂੰ ਯਕੀਨ ਹੋ ਜਾਏ ਕਿ ਤੁਸੀਂ ਗੰਭੀਰ ਹੋ, ਤਾਂ ਸ਼ਾਇਦ ਕਹਿਣਗੇ, ਨਾਦਾਨ ਇਨਸਾਨ, ਤੁਹਾਨੂੰ ਜ਼ਿੰਦਗੀ 'ਚ ਅਜੇ ਬਹੁਤ ਕੁਝ ਸਿੱਖਣਾ ਹੈ। ਤੁਹਾਡੀ ਪਿੱਠ ਪਿੱਛੇ ਉਹ ਤਾਂ ਇੱਥੋਂ ਤੱਕ ਕਹਿਣਗੇ ਕਿ ਤੁਹਾਡੇ ਦਿਮਾਗ ਦੇ ਪੇਚ ਢਿੱਲੇ ਹੋ ਗਏ ਹੈ ਜਾਂ ਤੁਹਾਡਾ ਦਿਮਾਗ ਹਿੱਲ ਗਿਆ। ਹੁਣ ਅਸੀਂ ਮੰਨ ਲਈਏ ਕਿ ਤੁਸੀਂ ਆਪਣੀ ਕੰਪਨੀ ਦੇ ਪ੍ਰੈਜ਼ੀਡੈਂਟ ਨੂੰ ਇਹੀ ਗੱਲ ਇੰਨੀ ਗੰਭੀਰਤਾ ਨਾਲ ਕਹਿੰਦੇ ਹੋ, ਉਹਦੀ ਕੀ ਪ੍ਰਤੀਕਿਰਿਆ ਹੋਏਗੀ? ਚਾਹੇ ਜਿਹੜੀ ਵੀ ਹੋਵੇ, ਇੱਕ ਗੱਲ ਤਾਂ ਪੱਕੀ ਹੈ, ਉਹ ਹੱਸੇਗਾ ਨਹੀਂ। ਉਹ ਤੁਹਾਡੇ ਵੱਲ ਗੌਰ ਨਾਲ ਦੇਖੇਗਾ ਅਤੇ ਆਪਣੇ ਆਪ ਨੂੰ ਪੁੱਛੇਗਾ ਕਿ ਇਹ ਬੰਦਾ ਗੰਭੀਰ ਹੈ। ਪਰ ਉਹ, ਮੈਂ ਇੱਕ ਵਾਰ ਫਿਰ ਦੁਹਰਾ ਦਿਆਂ, ਹੱਸੇਗਾ ਨਹੀਂ, ਕਿਉਂਕਿ ਵੱਡੇ ਲੋਕ ਵੱਡੇ ਵਿਚਾਰਾਂ 'ਤੇ ਹੱਸਿਆ ਨਹੀਂ ਕਰਦੇ। ਜਾਂ ਇਉਂ ਮੰਨ ਲਓ, ਤੁਸੀਂ ਔਸਤ ਲੋਕਾਂ ਨੂੰ ਕਹੋ ਕਿ ਤੁਹਾਡੀ ਯੋਜਨਾ $50,000 ਦਾ ਘਰ ਖਰੀਦਣ ਦੀ ਹੈ। ਉਹ ਤੁਹਾਡੇ 'ਤੇ ਹੱਸ ਸਕਦੇ ਹੈ ਕਿਉਂਕਿ ਉਹਨਾਂ ਨੂੰ ਲੱਗੇਗਾ ਕਿ ਅਸੰਭਵ ਹੈ। ਪਰ ਤੁਸੀਂ ਜੇਕਰ ਇਹ ਯੋਜਨਾ ਕਿਸੇ ਇਹੋ ਜਿਹੇ ਬੰਦੇ ਨੂੰ ਦੱਸੋ ਜਿਹੜਾ $50,000 ਦੇ ਘਰ 'ਚ ਰਹਿ ਰਿਹਾ, ਤਾਂ ਉਹਨੂੰ ਹੈਰਾਨੀ ਨਹੀਂ ਹੋਏਗੀ। ਉਹ ਜਾਣਦਾ ਕਿ ਅਸੰਭਵ ਨਹੀਂ ਹੈ ਕਿਉਂਕਿ ਉਹ ਇਸ ਤਰ੍ਹਾਂ ਕਰ ਚੁੱਕਿਆ। ਯਾਦ ਰੱਖੋ, ਜਿਹੜੇ ਲੋਕ ਤੁਹਾਨੂੰ ਦੱਸਦੇ ਹੈ ਕਿ ਇਹਨੂੰ ਕੀਤਾ ਨਹੀਂ ਜਾ ਸਕਦਾ, ਉਹ ਉਪਲਬਧੀਆਂ ਦੇ ਮਾਮਲੇ 'ਚ ਹਮੇਸ਼ਾ ਅਸਫਲ ਹੁੰਦੇ ਹੈ, ਹਮੇਸ਼ਾ ਔਸਤ ਲੋਕ ਹੁੰਦੇ ਆ। ਇਹਨਾਂ ਲੋਕਾਂ ਦੇ ਵਿਚਾਰ ਜ਼ਹਿਰ ਵਾਂਗ ਹੁੰਦੇ ਹੈ। ਅਤੇ ਜਿਹੜੇ ਲੋਕ ਤੁਹਾਨੂੰ ਇਹ ਸਮਝਾਉਣਾ ਅਤੇ ਭਰੋਸਾ ਦਿਵਾਉਣਾ ਚਾਹੁੰਦੇ ਆ ਕਿ ਤੁਸੀਂ ਇਹ ਨਹੀਂ ਕਰ ਸਕਦੇ, ਤੁਹਾਨੂੰ ਇਹਨਾਂ ਲੋਕਾਂ ਦੇ ਖਿਲਾਫ਼ ਆਪਣੀ ਸੁਰੱਖਿਆ ਦਾ ਇੰਤਜ਼ਾਮ ਕਰ ਲੈਣਾ ਚਾਹੀਦਾ, ਨਕਾਰਾਤਮਕ ਸਲਾਹਾਂ ਨੂੰ ਕੇਵਲ ਚੁਣੌਤੀਆਂ ਦੇ ਰੂਪ 'ਚ ਸਵੀਕਾਰ ਕਰੋ, ਤੁਸੀਂ ਉਸ ਕੰਮ ਨੂੰ ਕਰਕੇ ਦਿਖਾ ਦਿਓ। ਇਸ ਬਾਰੇ ਬਹੁਤ ਸਾਵਧਾਨ ਰਹੋ। ਨਕਾਰਾਤਮਕ ਸੋਚ ਵਾਲੇ ਲੋਕਾਂ ਨੂੰ ਆਪਣੀ ਸਫਲਤਾ ਦੀਆਂ ਯੋਜਨਾਵਾਂ ਨੂੰ ਨਾ ਬਦਲਣ ਦਿਓ। ਨਕਾਰਾਤਮਕ ਲੋਕ ਹਰ ਥਾਂ 'ਤੇ ਹੁੰਦੇ ਹੈ ਅਤੇ ਉਹਨਾਂ ਨੂੰ ਦੂਜਿਆਂ ਦਾ ਬਣਿਆ ਬਣਾਇਆ ਖੇਡ ਵਿਗਾੜਨ 'ਚ ਬੜਾ ਮਜ਼ਾ ਆਉਂਦਾ। ਕਾਲਜ ਅੰਦਰ ਮੈਂ 2 semesters 'ਚ WW ਦੇ ਨਾਲ ਸੀ। ਉਹ ਇੱਕ ਚੰਗਾ ਦੋਸਤ ਜਿਹੜਾ ਕਦੇ ਕਦੇ ਲੋੜ ਪੈਣ 'ਤੇ ਥੋੜ੍ਹਾ ਬਹੁਤ ਕਰਜ਼ ਜਾਂ ਦੂਜੇ ਤਰੀਕਿਆਂ ਨਾਲ ਵੀ ਸਹਾਇਤਾ ਕਰਿਆ ਕਰਦਾ ਸੀ। ਇਹਨਾਂ ਚੰਗੀਆਂ ਆਦਤਾਂ ਦੇ ਬਾਵਜੂਦ WW ਜ਼ਿੰਦਗੀ ਦੇ ਪ੍ਰਤੀ ਨਿਰਾਸ਼ਾਵਾਦੀ ਅਤੇ ਕੌੜਾ ਸੀ। ਉਹਨੂੰ ਆਪਣਾ ਭਵਿੱਖ ਪੂਰੀ ਤਰ੍ਹਾਂ ਘੋਰ ਕਾਲਾ ਨਜ਼ਰ ਆਉਂਦਾ ਸੀ। ਉਹਨੂੰ ਸਫਲ ਹੋਣ ਦਾ ਕੋਈ ਅਵਸਰ ਨਹੀਂ ਸੀ ਦਿਸਦਾ। ਉਹਦੀ ਦਿਮਾਗੀ ਸੋਚ ਪੂਰੀ ਤਰ੍ਹਾਂ ਨਕਾਰਾਤਮਕ ਸੀ। ਉਸ ਸਮੇਂ ਜੇ ਮੈਂ ਅਖਬਾਰ ਦੀ ਕੌਲਮ ਲਿਖਣ ਵਾਲੀ ਦਾ ਦੀਵਾਨਾ ਹੋਇਆ ਕਰਦਾ ਸੀ। ਇਹ ਕੌਲਮ ਲਿਖਣ ਵਾਲੀ ਆਸ਼ਾਵਾਦੀ, ਸਕਾਰਾਤਮਕ ਰਵੱਈਏ ਵਾਲੀ ਅਤੇ ਮੰਨਦੀ ਸੀ ਕਿ ਜ਼ਿੰਦਗੀ ਵਿੱਚ ਮੌਕਿਆਂ ਦੀ ਕੋਈ ਘਾਟ ਨਹੀਂ। ਜਦੋਂ ਵੀ WW ਮੈਨੂੰ ਇਹ ਉਸ ਕੌਲਮ ਲਿਖਣ ਵਾਲੀ ਦੇ ਲੇਖ ਪੜ੍ਹਦੇ ਹੋਏ ਵੇਖਦਾ ਜਾਂ ਜਦੋਂ ਵੀ ਚਰਚਾ 'ਚ ਉਹਦਾ ਨਾਂ ਆਉਂਦਾ ਤਾਂ ਉਹ ਕਹਿੰਦਾ, ਰੱਬ ਦਾ ਵਾਸਤਾ ਡੇਵ, ਮੁੱਖ ਪੇਜ ਪੜ੍ਹੋ, ਉੱਥੇ ਤੁਹਾਨੂੰ ਜ਼ਿੰਦਗੀ ਦੀ ਸੱਚਾਈ ਨਜ਼ਰ ਆਏਗੀ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਆਸ਼ਾਵਾਦੀ ਕੌਲਮ ਲਿਖਣ ਵਾਲੀ ਕਮਜ਼ੋਰ ਲੋਕਾਂ ਦੇ ਦਿਮਾਗਾਂ ਨੂੰ ਬਹਿਲਾ ਫੁਸਲਾ ਕੇ ਆਪਣੇ ਪੈਸੇ ਕਮਾ ਰਹੀ ਹੈ। ਜਦੋਂ ਵੀ ਸਾਡੀ ਚਰਚਾ ਜ਼ਿੰਦਗੀ 'ਚ ਸਫਲਤਾ ਹਾਸਲ ਕਰਨ ਦੇ ਬਾਰੇ ਹੋਇਆ ਕਰਦੀ ਸੀ ਤਾਂ WW ਪੈਸਾ ਕਮਾਉਣ ਦਾ ਆਪਣਾ ਫਾਰਮੂਲਾ ਦੱਸਦਾ। ਉਹਦੇ ਸ਼ਬਦਾਂ 'ਚ ਫਾਰਮੂਲਾ ਸੀ, ਡੇਵ, ਪੈਸੇ ਕਮਾਉਣ 'ਤੇ ਅੱਜ ਕੱਲ੍ਹ 3 ਰਾਹ ਹੈ। ਪਹਿਲਾਂ ਅਮੀਰ ਔਰਤ ਨਾਲ ਸ਼ਾਦੀ ਕਰ ਲਓ, ਦੂਜਾ ਚੰਗੇ ਸਾਫ਼ ਸੁਥਰੇ ਢੰਗ ਨਾਲ ਕਾਨੂੰਨੀ ਤਰੀਕਿਆਂ ਨੂੰ ਧੋਖਾ ਦੇ ਦਿਓ, ਤੀਜਾ ਤਰੀਕਾ ਇਹ ਹੈ ਕਿ ਸਹੀ ਲੋਕਾਂ ਨਾਲ ਜਾਣ ਪਛਾਣ ਕਰ ਲਓ ਜਿਨ੍ਹਾਂ ਦੀ ਚੰਗੀ ਪਕੜ ਹੋਵੇ। WW ਹਮੇਸ਼ਾ ਆਪਣੇ ਫਾਰਮੂਲਿਆਂ ਨੂੰ ਸਹੀ ਸਾਬਤ ਕਰਨ ਲਈ ਢੇਰ ਸਾਰੇ ਉਦਾਹਰਣ ਦਿਆ ਕਰਦਾ। ਮੁੱਖ ਪੇਜ 'ਤੇ ਛਪੀਆਂ ਖ਼ਬਰਾਂ ਦੇ ਹਵਾਲੇ ਦਿੰਦਿਆਂ ਉਹ ਦੱਸਦਾ ਹੈ ਕਿ ਹਜ਼ਾਰਾਂ ਲੇਬਰ ਲੀਡਰਾਂ ਵਿੱਚੋਂ ਇੱਕ ਲੀਡਰ ਨੇ ਆਪਣੀ ਯੂਨੀਅਨ ਦੇ ਪੈਸਿਆਂ ਦਾ ਗਬਨ ਕੀਤਾ ਅਤੇ ਰਫੂ ਚੱਕਰ ਹੋ ਗਿਆ।
उस दुर्लभ खबर की तलाश च रहा करता कि मैं एक फल वेचण वाले ने करोड़पति कुड़ी नाल विआह कर लिया तो वह इको जे बंदे नूं जानदा सी जिहदा मिलण वाला एक वड्डे बंदे नूं जानण वाला सी। इस कारण उहनूं एक वड्डा मौका हाथ लग गया, वह अमीर बन गया। WW मेरे तो एक साल वड्डा सी, उहनूं इंजीनियरिंग दीआं क्लासां च चंगे नंबर मिलिया करदे सी। मैं उन्हों वे भरा वाग मानता सी। मैं इस गल्ल ते बड़ा नज़दीक आ गया सी कि अपनियां मूल धारनावां ते उहदे विचारां नूं हावी हो जाण ते अपने सकारात्मक विचारधारा नूं उहदे नकारात्मक विचारधारा नाल प्रभावित हो जाण दिआं। खुशकिस्मती नाल एक शाम WW दे नाल लंबी चर्चा दे बाद मैं अपने आप नूं संभालिया। मैनूं अहसास होया कि मैं ना कामयाबी दी आवाज़ सुन रहा सी। मैनूं इंज लग्या WW मैनूं समझा नहीं रहा बल्कि अपने आप नूं तसली दे रहा कि उहदी सोच सही है। इह तों बाद मैं WW नूं एक नवें अंदाज़ नाल देखण लगा, जिवें कोई विज्ञानक प्रयोग करदे होए किसे चूहे नूं देखदा। उहदियां गल्लां नूं मन्नण दी बजाए मैं उहदा अध्ययन करना शुरू कीता। मैं समझण दी कोशिश कर रहा सी कि उहदी इहो जिही विचारधारा क्यों सी ते उहदी इह नकारात्मक सोच उहनूं कित्थे लै जाएगी। मैं अपने नकारात्मक दोस्त नूं एक निजी प्रयोग च बदल लिया। मैं WW नूं 11 साल तो नहीं मिलिया, पर मेरा एक दोस्त उहनूं कुछ महीने पहला ही मिलिया। WW वाशिंगटन च एक घट तनखाह वाला ड्राफ्टमैन है। मैं अपने मित्र नूं पुछया कि WW च कोई बदलाव आया? नहीं, जे कोई बदलाव आया तो सिर्फ यही कि वह पहलां तो ज़्यादा नकारात्मक हो गया। वह जिंदगी बहुत सारिया तकलीफां झल रहा है, उहदे चार बच्चे है, उहदी घट तनखाह च उहनां दा गुजारा ठीक तरह नहीं हो पाउंदा। WW च इन्ना दिमाग है कि इह तों 5 गुणा ज़्यादा कमा सकदा है, पर उहनूं इह पता ही नहीं कि दिमाग दा इस्तेमाल किवें कीता जावे। नकारात्मक लोग हर थां हुंदे आ। कुछ नकारात्मक लोग जिवें मेरा दोस्त WW दिल तो साफ हुंदे आ ते तुहाडा भला करना चाहुंदे आ, पर कई नकारात्मक लोग तुहाडे नाल ईरखा करदे आ क्योंकि जिंदगी दी दौड़ च पिछे रह जांदे आ। इसलिए वह तुहानू डिगना चाहते हो, अपने आप नू नाकाबल समझते हैं, इसलिए वह तुहानू भी अपने वांग नाकाबल औसत बनाना चाहते हैं। बहुत सावधान रहो, नकारात्मक लोगों का अध्ययन करो, उन्होंने अपनी सफलता दीयां योजनावां नष्ट ना करन दिओ। एक नौजवान वर्कर ने मैनू दस्या कि उन्हें अपना डिपार्टमेंट बदल लिया। उन्हें कहा कि साडे डिपार्टमेंट का एक बंदा सवेरे शाम साडी कंपनी दीयां बुराइयां करिया करदा है, चाहे मैनेजमेंट कुछ भी करे उस च बुराई लभ ही लैंदा। उस सुपरवाइजर तो लैके मालिक तक हर एक दे बारे नकारात्मक सोच ते नकारात्मक गल्लां करदा सी। असी जिहड़ा माल वेचदे सी उहदे नज़र च घटिया सी, साडी हर पॉलिसी च कोई ना कोई खामी सी, जिथों ताईं उहदा ख्याल सी साडी कंपनी दी हर चीज़ विच हर बंदे च किते ना किते कोई ना कोई गड़बड़ सी। हर सवेर जदों मैं काम ते आउंदा उहदियां जलियां कटियां गल्लां सुन के मैं तनावग्रस्त हो जांदा। शाम नूं जदों मैं घर जांदा उहतों पहलां वी उह वर्कर 45 मिनट तक इस गल ते भाषण दिंदा कि उस दिन साडे नाल की गलत होया, उह दिन क्यों खराब गुजरिया। मैं निरउत्साहित निराश होकर घर नूं मुड़दा सी। आखिरकार मैं निर्णय लिया कि मैं दूजे डिपार्टमेंट च चला जावां। इस नाल बहुत ज़्यादा फर्क पिया क्योंकि हुण मैं इहो जिहे लोकां दे नाल हाँ जिहड़े दोवें पहलुआं ते विचार कर सकदे आ। उस नौजवान ने अपना माहौल बदल लिया, उहने ठीक काम कीता है ना। इस बारे विच कोई गलत फहमी ना पालो, तुहानूं तुहाडे संगी साथियां दे आधार ते पछाणिया जांदा है। इको जे लोग इको थां रहिंदे आ, साडे वर्कर इको जे नहीं हुंदे, कुछ नकारात्मक हुंदे आ कुछ सकारात्मक, कुछ इस लई काम करदे आ क्योंकि काम करना मजबूरी है, कुछ इस वास्ते काम करते हैं कि उच्च अभिलाखी हैं तो अगे वधना चाहते हैं, कुछ सहयोगी बॉस की हर गल जां उहदे हर काम की बुराई करते हैं, कुछ दूजे सहयोगी ज़्यादा निरपक्ष दृष्टि नाल सोचते हैं तो महसूस करते हैं कि चंगे लीडर बनने तो पहला उन्होंने चंगे अनुयाई बनना चाहिए। असी किस तरह सोचते हैं ये साडे समूह तो तय होंदा है। सुनिश्चित कर लो कि तुसी इहो जिहे समूह च होवो जिहड़ा ठीक सोचता है। धन्यवाद।